ਸਾਰਿਆਂ ਨੂੰ ਪਾਓ ਭਾਜੀ ਦੇ, ਸਾਰਿਆਂ ਨੂੰ ਪਾਓ ਭਾਜੀ ਹੈ ਜੀ। ਹੋਰ ਕਿੱਥੇ ਚੱਲ ਰਹੇ ਆ ਜੀ, ਚੈੱਕ ਕਰਕੇ ਦੇਖੋ ਕਿੰਨਾ ਡਰਾਈ ਫਰੂਟ, ਕਿੰਨਾ ਮਟੀਰੀਅਲ ਪਾ ਕੇ ਇਕੱਲੇ ਚਾਵਲ ਨੀਗੇ। ਇਹ ਲੋਕੀ ਸਪੀਲ ਲਾਉਂਦੇ, ਇਹਨਾਂ ਨੇ ਗੋਲਗੱਪੇ ਦੇ ਪਾਣੀ ਦੀ ਸਪੀਲ ਲਗਾਈ ਹੋਈ ਆ। ਗਰਮਾ ਗਰਮ ਜਲੇਬੀ, ਗਰਮਾ ਗਰਮ ਮਾਲਪੂੜੇ, ਮੇਰਾ ਨਾਲ ਟਿੱਕੀ ਰੇਹੜੀ ਹੋ ਰਹੀ ਹੈ, ਟਿੱਕੀ ਰੇਹੜੀ ਹੋ ਰਹੀ ਹੈ। ਇਹ ਕਿੰਨੀ ਖਵਾਰ ਆ ਚੰਦਪੁਰ ਦੀ ਬਾਬਾ, ਬੋਲ ਸਾਚੇ ਦਰਬਾਰ ਕੀ ਜਾ। ਸੋ ਹੈਲੋ ਐਵਰੀਵਨ, ਕੀ ਹਾਲ ਚਾਲ ਸਾਰਿਆਂ ਦਾ, ਔਕਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਆਪਾਂ ਖੜੇ ਚੁਹਾਲ ਡੈਮ ਤੇ ਹਿੰਦ ਫਰੈਂਡਸ ਕਲੱਬ ਦੇ ਨਾਲ, ਤਾਂ ਸਾਰੇ ਜਿੰਨੇ ਵੀ ਤੁਸੀਂ ਸੇਵਾਦਾਰ ਹੋ ਜੀ, ਤਾਂ ਸਾਰਿਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਮੁਬਾਰਕਾਂ ਵਾ ਜੀ। ਮੇਲੇ ਦੀ ਬਹੁਤ ਬਹੁਤ ਮੇਲੇ ਦੀ ਮੁਬਾਰਕਾਂ ਜੀ। ਮੈਂ ਕਹੂੰਗਾ ਵੀ ਸਾਰੇ ਸਾਲ ਆਪਾਂ ਨੂੰ ਵੇਟ ਰਹਿੰਦੀ ਹੈ ਇਹ ਦਿਨ ਦੀ, ਕਿ ਇਹ ਦਿਨ ਆਊਗਾ ਤੇ ਆਪਾਂ ਸਾਰੇ ਉੱਥੋਂ ਜਗਰਾਓ ਤੋਂ ਇੱਥੇ ਸੇਵਾ ਕਰਨ ਆਵਾਂਗੇ ਜੀ। ਤੇ ਮਹਾਰਾਜ ਕੀ ਕਹਿਣਾ ਚਾਹੋਗੇ ਸਾਡੇ ਚਾਹ ਨੂੰ, ਕਿੰਨੇ ਸਾਲ ਤੋਂ ਤੁਸੀਂ ਆਹ ਪ੍ਰੋਗਰਾਮ ਕਰਦੇ ਪਏ ਹੋ, ਸਾਡੇ ਚਾਹ ਵਾਲਿਆਂ ਨੂੰ ਦੱਸੋ ਜੀ। ਸਾਨੂੰ ਹੋ ਗਏ ਜੀ 25 ਸਾਲ, ਸਾਡਾ 21ਵਾਂ ਭੰਡਾਰਾ, 2-3 ਸਾਲ ਅਸੀਂ ਕਰੋਨਾ ਦੇ ਲਾਇਆ। ਓਹੋ, ਕਰੋਨਾ ਦੇ ਟਾਈਮ ਹਰ ਇੱਕ ਬੰਦੇ ਨੂੰ ਫਿਕਰ ਸੀ, ਅਗਲਾ ਕਹਿੰਦਾ ਵੀ ਸੇਵਾ ਕਰਨੀ ਹੈ ਲੋਕਲ ਜਾ ਕੇ ਕਰ ਲਓ, ਹਾਂਜੀ ਭੰਡਾਰਾ ਵੀ ਲਾਣ ਜਾਣਾ, ਜਨਤਾ ਆਏ ਨਾ ਆਏ ਬਿਲਕੁਲ, ਇਸ ਕਰਕੇ ਅਸੀਂ 2 ਸਾਲ ਉਹ ਗੈਪ ਰੱਖਿਆ। ਠੀਕ ਹੈ, ਉਸ ਤੋਂ ਬਾਅਦ ਅਸੀਂ ਫਿਰ ਆਪਣਾ ਉਸੇ ਪ੍ਰੋਸੈਸ ਤੇ ਹੈ। ਵਾਹ ਜੀ, ਇਹ ਭੰਡਾਰਾ ਅਸੀਂ 4 ਦਿਨ ਚਲਾਉਂਦੇ ਹਾਂ, ਵੀਰਵਾਰ ਸ਼ਾਮ ਤੋਂ ਲੈ ਕੇ, ਠੀਕ ਹੈ, ਕੱਲ੍ਹ ਮਾਰਨਿੰਗ ਤੱਕ ਚੱਲੇਗਾ 24 ਘੰਟੇ, ਤੁਹਾਨੂੰ ਇੱਥੋਂ ਲੰਗਰ ਛਕਾ ਕੇ ਮਾਂ ਮਾਈ ਦਾ, ਫਿਰ ਤੁਹਾਨੂੰ ਅੱਗੇ ਜਾਣ ਦੇਣਗੇ। ਗੋਲ ਗੱਪੇ ਪਾਓ ਭਾਜੀ। ਅੱਛਾ ਜੀ, ਸਨੈਕਸ ਹੈਗੇ ਆ, ਟਿੱਕੀ ਆ, ਭੱਲਾ, ਇੰਨਾ ਕੁਝ ਚੱਲਦਾ ਜੀ। ਆਈਟਮਾਂ ਚੇਂਜ ਵੀ ਕਰਦੇ ਰਹਿੰਦੇ, ਮਟਰ ਪਨੀਰ, ਪਾਲਕ ਪਨੀਰ, ਵਾਇਰ ਮਟਰ, ਬਹੁਤ ਜ਼ਿਆਦਾ ਹੈਰਾਨ ਆ ਜੀ। ਸਲਾਈ ਕੋਫਤਾ, ਮਿੱਠੇ ਦੇ ਵਿੱਚ ਖੀਰ, ਜਲੇਬੀ, ਮਾਲਪੂੜੇ ਸਭ ਚੱਲਦੇ ਪਏ। ਮਹਾਰਾਜ ਵਿਆਹਾਂ ਤੇ ਇੰਨਾ ਕੁਝ ਮਿਲਦਾ ਜਿੰਨਾ ਤੁਸੀਂ ਭੁਲਾਰੇ ਕਰਵਾਈ ਜਾਂਦੀ ਹੈ, ਉਹ ਕਰਵਾਈ ਜਾਂਦੀ ਹੈ, ਅਸੀਂ ਲੱਗੇ ਹੋਏ ਹਾਂ, ਉਹਨਾਂ ਸਾਡੀ ਸੇਵਾ ਲਈ ਹੈ, ਅਸੀਂ ਸੇਵਾ ਕਰ ਰਹੇ ਹਾਂ। ਪ੍ਰਨੀਤ ਜੀ ਆਈ, ਠੀਕ ਹੈ, ਮਾਜੀ ਆਈ, ਬਿੱਲੂ ਜੀ, ਸਭ ਪੂਰਾ ਜੋ ਗੌਰਵ ਜੀ ਬੱਠੇ ਆ, ਠੀਕ ਹੈ, ਜਿਹੜੇ ਉਹ ਕਹਿੰਦੇ ਮੇਨ ਬੰਦੇ ਸਾਰਾ ਜੋ ਬੰਦੇ ਆਈ, ਵਾਹ ਜੀ, ਮਿਲ ਕੇ ਚੱਲਾਈ ਸਾਰੇ। ਸੋ ਮੇਰੇ ਮਾਰਸ਼ਲ ਜੀ ਦੇ ਨਾਲ ਆਇਆ ਸਾਡੇ ਗਰੋਥ ਮਿੱਤਲ, ਇਹ ਕੋਚ ਹੈ ਜੀ, ਜਾਨ ਲਗਾ ਦਿੰਦੇ ਆ। ਠੀਕ ਹੈ ਜੀ, ਠੀਕ। ਸੋ ਮੈਂ ਸਾਰੀ ਟੀਮ ਨੂੰ, ਜਿਹੜੇ ਔਨ ਕੈਮਰਾ, ਆਫ ਕੈਮਰਾ, ਫਰੰਟ ਤੇ, ਬੈਕ ਤੇ, ਜਿੰਨੇ ਵੀ ਸੇਵਾ ਕਰ ਰਹੇ ਆ, ਤਾਂ ਸਾਰੇ ਵਧਾਈ ਦੇ ਪਾਤਰ ਆ ਜੀ, ਤੇ ਆਪਾਂ ਸਾਰੇ ਜਗਰਾਓ ਵਾਲੀ ਵਧਾਈ ਦੇ ਪਾਤਰ ਆ, ਕਿਉਂਕਿ ਜਿਹੜੇ ਇੰਨੇ ਚਿਰ ਤੋਂ ਕਰਾ ਰਹੇ ਆ। ਬਿਲਕੁਲ ਜੀ, ਬਿਲਕੁਲ, ਇੱਕ ਜਗਰਾਓ ਸ਼ਹਿਰ ਤੋਂ ਉੱਠ ਕੇ ਆਪਾਂ ਚੋਹਲ ਡੈਮ ਤੇ ਖੜੇ ਆ ਜੀ, ਤਾਂ ਇੰਨਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਆ। ਆਪਣੇ ਸ਼ਹਿਰ ਚ ਨਹੀਂ ਹੁੰਦਾ, ਆਪਾਂ ਫੇਰ ਬਗਾਨਾ ਸ਼ਹਿਰ ਚ ਆਏ। ਸਹੀ ਗੱਲ ਆ ਜੀ ਤੁਹਾਡੀ, ਬਿਲਕੁਲ, ਪਿੰਡ ਵਾਲੇ ਬਹੁਤ ਸਾਥ ਦਿੰਦੇ ਆ ਜੀ, ਕਿਹੜਾ ਪਿੰਡ ਆ ਸਰ ਤੁਹਾਡਾ? ਚੋਹਲ, ਇੱਥੋਂ ਦੇ ਏਰੀਆ ਬਹੁਤ ਸਾਥ ਦਿੰਦੇ, ਇੱਥੋਂ ਲੋਕਲ ਜਨਤਾ ਬਹੁਤ ਸਾਥ ਦਿੰਦੇ, ਬਹੁਤ ਸਾਥ ਦਿੰਦੇ, ਕੋਈ ਚੀਜ਼ ਸਾਰਾ ਇੱਥੋਂ ਹੀ ਮਿਲਦਾ। ਵਾਹ ਜੀ ਵਾਹ, ਬਹੁਤ ਜ਼ਿਆਦਾ ਖੁਸ਼ੀ ਹੋਈ ਜੀ, ਤੇ ਮੈਂ ਤੁਹਾਡੀ ਟੀਮ ਨੂੰ ਰਿਕੁਐਸਟ ਕਰੂੰਗਾ ਕਿ ਜਿਹੜਾ ਆਪਣਾ ਇਸ ਟਾਈਮ ਲੰਗਰ ਚੱਲ ਰਿਹਾ ਵਾ, ਮੈਂ ਉਹ ਦੇਖਣਾ ਚਾਹੂੰਗਾ ਤੇ ਆਪਣੇ ਚਾਹਾਂ ਨੂੰ ਦਿਖਾਣਾ ਚਾਹੂੰਗਾ ਜੀ। ਚਲੋ ਜੀ, ਆਪਣਾ ਫੇਵਰਟ ਕਾਰਟ ਆ ਚੁੱਕੇ ਆ ਲੰਗਰ, ਆ ਲਓ ਜੀ, ਮਾਰੋ ਨਿਗਾ ਤੁਸੀਂ ਵੀਰੇ, ਕਿਹੜਾ ਕਿਹੜਾ ਲੰਗਰ ਚੱਲ ਰਿਹਾ ਹੈ ਜੀ? ਇਸ ਟਾਈਮ ਚੱਲ ਰਿਹਾ ਦਹੀਂ ਭੱਲਾ। ਅੱਛਾ, ਦਹੀਂ ਭੱਲੇ ਵੀ? ਦਹੀਂ ਭੱਲੇ ਚੱਲ ਰਹੇ ਜੀ, ਸਾਰਾ ਕੁਝ ਬਣ ਰਿਹਾ ਵਧੀਆ ਢੰਗ ਨਾਲ। ਅੱਛਾ, ਹਾਂਜੀ, ਟਿੱਕੀ ਤਿਆਰ ਹੋ ਰਹੀ ਹੈ। ਅੱਛਾ, ਪਾਓ ਭਾਜੀ ਚੱਲ ਰਹੀ ਹੈ ਨਾਲ ਉਹਦੇ, ਸਾਰਿਆਂ ਨੂੰ ਪਾਓ ਭਾਜੀ ਦੇ, ਸਾਰਿਆਂ ਨੂੰ ਪਾਓ ਭਾਜੀ ਹੈ ਜੀ, ਚੱਲ ਰਹੇ ਆ ਜੀ, ਇਹ 24 ਘੰਟੇ ਚੱਲ ਰਹੇ ਆ, 24 ਘੰਟੇ ਜੀ, ਇਹ ਡੇਢੇ ਚੱਲਦੇ ਆ ਜੀ, ਇਹ ਲਾਈਟ ਚੱਲਦੀ ਫੁੱਲ। ਠੀਕ ਹੈ, ਠੀਕ ਹੈ, ਠੀਕ ਹੈ ਜੀ, ਤੇ ਨਾਲ ਗੋਲਗੱਪੇ ਦਾ ਪਾਣੀ, ਗੋਲਗੱਪੇ ਦਾ ਪਾਣੀ, ਗੋਲਗੱਪੇ, ਆਹ ਦੇਖੋ ਜੀ, ਟੇਸਟ ਕਰੋ ਜੀ। ਇਹ ਲੋਕੀ ਸਪੀਲ ਲਾਉਂਦੇ, ਇਹਨਾਂ ਨੇ ਗੋਲਗੱਪੇ ਦੇ ਪਾਣੀ ਦੀ ਸਪੀਲ ਲਗਾਈ ਹੋਈ ਆ, ਸੋ ਬਹੁਤ ਵਧੀਆ ਯਾਰ। ਮੈਂ ਕਹੂੰਗਾ ਵੀ ਹੁਣ ਗਰਮੀ ਹੋਈ ਹੋਈ ਆ, ਤਾਂ ਹਰ ਇੱਕ ਦੀ ਲੀਡ ਹੁੰਦੀ ਆ ਵੀ ਠੰਡਾ ਠੰਡਾ ਪਾਣੀ ਪੀਤਾ ਜਾਵੇ, ਤਾਂ ਮੇਰਾ ਵੀ ਅੰਦਰੋਂ ਦਿਲ ਕਰ ਰਿਹਾ, ਮੈਂ ਵੀ ਐਕਸੈਪਟ ਜ਼ਰੂਰ ਲਊਂਗਾ ਯਾਰ। ਮਤਲਬ ਇਹ ਆ ਵੀ ਘਰੋਂ ਚੱਲੇ ਹੋ, ਤੁਹਾਨੂੰ ਕਿਤੇ ਰਾਸਤੇ 'ਚ ਰੁਕਣ ਦੀ ਲੋੜ ਨਹੀਂ, ਆਓ ਵਾਹ ਯਾਰ, ਪੁਆਇੰਟ 'ਤੇ ਰੁਕੋਗੇ, ਤੁਹਾਨੂੰ ਇਹ ਨਹੀਂ ਹੈ
ਵੀ ਅਸੀਂ ਪੈਸੇ ਖਰਚ ਕੇ ਖਾ ਰਹੇ ਹਾਂ। ਤੈਨੂੰ ਮਾਂ ਮਾਈ ਨੇ ਸਾਨੂੰ ਇੰਨੀ ਕਿਰਪਾ ਕੀਤੀ ਹੈ ਵੀ ਅਸੀਂ ਆਪਦੇ ਬੰਦੇ ਜਿਹੜੇ ਜਗਰਾਓਂ ਤੋਂ ਆ ਰਹੇ ਹੈ, ਬਿਲਕੁਲ ਅਸੀਂ ਉਹਨਾਂ ਦੀ ਸੇਵਾ ਕਰ ਸਕਦੇ। ਗੁਰਾਓਂ ਤੋਂ ਸੰਗਤ ਬਹੁਤ ਆਸ਼ਪਤੀ ਬਹੁਤ ਸੰਗਤ ਆ ਰਹੀ ਹੈ ਸਾਰੀ, ਠੀਕ ਹੈ, ਹੁਸ਼ਿਆਰਪੁਰੋਂ ਤੇ ਜਲੰਧਰ ਮੱਥਾ ਟੇਕਣ ਆ ਰਹੇ ਹਰ ਜਗ੍ਹਾ ਸਾਰਿਆਂ ਨੂੰ ਖੁੱਲੇ ਵੇਲਾ ਖੁੱਲੇ ਖੁੱਲਾ, ਕਿਸੇ ਨੇ ਇੱਕ ਬੰਦੇ ਨੂੰ ਕੋਈ ਨਹੀਂ ਜੇ ਦਰਬਾਰ ਤੇ ਨਹੀਂ ਕੋਈ ਭੇਦਭਾਵ, ਫਿਰ ਇੱਥੇ ਵੀ ਬਿਲਕੁਲ ਜੀ ਬਹੁਤ ਵਧੀਆ ਸੋਚ ਲਈ। ਅੱਛਾ ਪੋਪਕੋਰਨ ਐਕਟੀ ਲਗਾਇਆ ਜੀ, ਰਾਤ ਨੂੰ ਡੇਢ ਵਜੇ ਵੀ ਚੱਲ ਰਹੀ ਸੀ, ਗੋਲ ਗੱਪੇ ਪਾ ਭਾਜੀ ਦਹੀਂ ਬੱਲੇ। ਤਾਂ ਹੁਣ ਉਸੇ ਲਾਈਨ ਦਾ ਗੱਲ ਕਰ ਲਈਏ ਮੇਨ ਕੋਰਸ ਦੀ, ਤਾਂ ਤੁਸੀਂ ਦੇਖ ਲਓ ਅਚਾਰ ਹੈਗਾ ਵਾ, ਰਾਈਸ ਹੈਗੇ ਆ, ਰਾਈਸ ਵੀ ਬਾਸਮਤੀ ਆ ਦੂਜੇ ਨੇ ਬਣਾਉਂਦੇ ਅਸੀਂ। ਵਾਹ ਜੀ ਵਾਹ ਵੀਰੇ, ਕਿੰਨੀ ਵਾਰੀ ਦਿਲ ਜਿੱਤੋਗੇ ਇਹ ਦੱਸ ਦੋ ਤੁਸੀਂ ਸਾਡਾ। ਬਾਸਮਤੀ ਬਣਾਉਣਾ, ਇੰਡੀਆ ਗੇਟ ਬਣਾਉਣਾ, ਦੂਜਾ ਬਣਾਉਣਾ ਨਹੀਂ। ਵਾਹ ਜੀ ਵਾਹ, ਤੇ ਵੀਰੇ ਨਾਲ ਮਾਲੀ ਰੋਟੀ ਆ ਜੀ, ਦੂਜੀ ਵੀ ਹੈਗੀ, ਤੰਦੂਰੀ ਵੀ ਹੈਗੀ, ਜੇ ਉਹ ਇੱਛਾ ਹੋਵੇ ਦੋਨੋਂ ਆਪਸ਼ਨ ਆ ਸਾਡੇ ਕੋਲ। ਇਹਦੀ ਆਪਸ਼ਨ ਤਾਂ ਵਾ ਕਿਉਂਕਿ ਲਾਈਟ ਹੁੰਦੀ ਹੈ, ਕਿਸੇ ਨੇ ਟਰੈਵਲ ਕਰਨਾ ਕਿ ਨਹੀਂ ਜੀ, ਬਿਲਕੁਲ ਉੱਪਰ ਜਾਣਾ ਪਹਾੜਾਂ ਦੇ ਵਿੱਚ ਵੀ ਥੋੜੀ ਦਿੱਕਤ ਨਾ ਆਵੇ। ਵੀ ਤੁਸੀਂ ਇਹ ਸੋਚ ਕੇ ਕਰ ਰਹੇ ਹੋ ਕੰਮ ਵੀ ਜਿਵੇਂ ਅਸੀਂ ਜਾ ਰਹੇ ਹਾਂ, ਸਾਨੂੰ ਕੀ ਚਾਹੀਦਾ ਵੀ ਆਪਾਂ ਪਰੇਸ਼ਾਨੀ ਨਾ ਚੱਲੀਏ, ਲੋਕੀ ਵੀ ਪਰੇਸ਼ਾਨ ਹੋ। ਓ ਵਾਹ ਜੀ ਵਾਹ, ਵੀ ਖਵਾ ਦੇਵਾਂਗੇ ਬਰਗਰ ਖਾ ਕੇ ਚਲੇ ਜਾਵਾਂਗੇ ਤਾਂ ਦਿੱਕਤ ਮੰਨਾਂਗੇ। ਬਿਲਕੁਲ ਜੀ ਬਿਲਕੁਲ ਸਰ, ਟਰੈਵਲ ਕਰਨਾ ਔਖਾ ਹੋ ਜਾਂਦਾ। ਤੇ ਵੀਰੇ ਸਬਜ਼ੀਆਂ ਵੀ ਚੱਲ ਰਹੀਆਂ ਜੀ, ਕਿਹੜੀ ਕਿਹੜੀ ਚੱਲ ਰਹੀ ਹੈ? ਮਟਰ ਪਨੀਰ ਚੱਲ ਰਹੀ ਹੈ, ਮਟਰ ਪਨੀਰ ਤੇ ਕੜੀ ਆਈ। ਅੱਛਾ, ਅੰਦਰ ਦੋ ਸਬਜ਼ੀਆਂ ਹੋਰ ਬਣੀਆਂ ਪਈਆਂ ਨੇ। ਅੱਛਾ, ਜੇ ਬਣਾ ਕੇ ਚਾਰ ਰੱਖੀ ਦੀਆਂ ਹੀ, ਠੀਕ ਆਈ ਦੀਆਂ ਦੋ ਆ, ਮੱਕੇ ਦੀ ਵੱਧ ਕਰਦੇ ਆ ਸਾਰੇ, ਕਹਿੰਦੇ ਪਾ ਦੋ ਬਿਲਕੁਲ ਦੇਸ਼ ਤੇ ਇਹਨੂੰ ਬਚਾਉਣ ਲਈ ਦੋ ਸਬਜ਼ੀਆਂ ਰੱਖੀਆਂ, ਠੀਕ ਹੈ, ਮਨਾ ਕੋਈ ਨੀ, ਜਿੰਨੀ ਮਰਜ਼ੀ ਖਾਓ, ਭਾਵੇਂ ਇੱਕ ਵਾਰੀ ਖਾਓ ਚਾਹੇ ਦੋ ਵਾਰੀ ਖਾਓ, ਮਲਾਈ ਕੋਫਤਾ ਤਿਆਰ ਹੋ ਰਿਹਾ ਅੰਦਰ। ਓ ਵਾਹ ਵੀ ਵਾਹ, ਦੇਖ ਲਓ ਤੁਸੀਂ, ਜੇ ਤਾਂ ਰੋਟੀ ਨਾਲ ਤੁਸੀਂ ਕੜੀ ਨਾਲ ਖਾ ਸਕਦੇ ਹੋ ਤਾਂ ਮਟਰ ਪਨੀਰ ਖਾ ਸਕਦੇ ਹੋ, ਜੇ ਕੜੀ ਚਾਵਲ ਖਾਣ ਦੇ ਸ਼ੌਕੀਨ ਹੋ ਲਾਈਟ ਖਾਣ ਦੇ ਤਾਂ ਤੁਹਾਡੇ ਕੋਲੇ ਉਹ ਵੀ ਹੈਗੀ ਆਪਸ਼ਨ, ਪਕੌੜੇ ਵਾਲੀ ਕੜੀ ਆ, ਦੂਜੀ ਕੜੀ ਵੀ ਬਣਾ ਲਈ ਤੇ ਕੜੀ ਤੇ ਬਹੁਤ ਮਿਹਨਤ ਕਰੀ ਦੀ ਆ ਜੀ। ਅੱਛਾ, ਬਹੁਤ 8 ਦਿਨ ਪੁਰਾਣੀ ਲੱਸੀ ਖੱਟੀ ਲਈ ਦੀ ਆ ਜੀ, ਮੈਂ ਜਦੋਂ ਆਉਣਾ ਸੀਗਾ ਜੀ, ਮੈਂ ਕਿਸੇ ਨੂੰ ਦੱਸਿਆ ਵੀ ਅਸੀਂ ਬੁਲਬੁਲ ਵਾਲਿਆਂ ਤੇ ਰੁਕਣਾ, ਆਪਣਾ ਜਿਹੜੀ ਆਪਣਾ ਇੱਥੇ ਖੜੇ ਆ, ਉਹ ਕਹਿੰਦੇ ਉਹਨਾਂ ਦੀ ਕੜੀ ਤੁਸੀਂ ਜ਼ਰੂਰ ਟੇਸਟ ਕਰਨੀ ਹੈ। ਮੈਂ ਕਿਹਾ ਯਾਰ ਕੜੀ ਹੁੰਦੀ ਹੈ, ਤੇਲ 'ਚ ਤੜਕੇ ਲੱਗਦੇ ਨਾ, ਮੈਂ ਉਹਨੂੰ ਇਹੀ ਕਿਹਾ, ਮੈਂ ਕਿਹਾ ਯਾਰ ਕੜੀ ਤਾਂ ਕੜੀ, ਕਹਿੰਦਾ ਨਹੀਂ ਨਹੀਂ ਵੀਰੇ, ਫਿਰ ਤੈਨੂੰ ਪਤਾ ਨਹੀਂ, ਕਹਿੰਦਾ ਤੂੰ ਅੱਡ ਅੱਡ ਸ਼ਹਿਰਾਂ ਦੀ ਖਾਧੀ ਹੋਊਗੀ, ਪਰ ਕਹਿੰਦਾ ਇਹਨਾਂ ਦੀ ਖਾ ਕੇ ਦੇਖੀ, ਕਹਿੰਦਾ ਤੂੰ ਯਾਦ ਕਰੇਗਾ। ਇਹ ਉਹਨਾਂ ਦੇ ਬੰਦੇ ਆਈ, ਟਰੱਕ ਵੀ ਅਸੀਂ ਲੈ ਕੇ ਆਉਂਦੇ, ਵਾਹ ਜੀ ਵਾਹ, ਤੇ ਸੇਵਾ ਵੀ ਕਰ ਰਹੇ ਆ। ਸੋ ਬਹੁਤ ਵਧੀਆ ਗੱਲ ਹੈ ਜੀ, ਮਹਾਮਾਈ ਦੀ ਕਿਰਪਾ ਆਪਣੇ ਸਾਰਿਆਂ ਤੇ। ਹਾਂਜੀ ਹਾਂਜੀ, ਨਹੀਂ ਤਾਂ ਜੇ ਕਿਤੇ ਵਿਆਹ ਤੇ ਵੀ ਲੱਗ ਸਕਦੀ ਇਹ ਚੀਜ਼ਾਂ, ਪਰ ਮਹਾਮਾਈ ਨੇ ਇੱਥੇ ਸੇਵਾ ਲੈਣੀ ਸੀ ਜੀ, ਆਪਣੇ ਘਰ ਦੀ ਕੜੀ ਹੁੰਦੀ ਜੀ ਉਵੇਂ ਆ, ਇਹ ਪਾਲਕ ਦੇ ਆਲੂ ਦੇ ਤੇ ਪਿਆਜ਼ ਦੇ ਪਕੌੜੇ ਦੇ ਵਿੱਚ ਪਿਆਜ਼ ਨਹੀਂ ਪੈਂਦਾ ਜੀ, ਪਿਆਜ਼ ਨਹੀਂ ਪਾਉਂਦੇ ਜੀ ਘਰਾਂ 'ਚ, ਪਿਆਜ਼ ਪੈ ਜਾਂਦਾ ਜੀ ਪਾਉਂਦੇ, ਉੱਥੇ ਫਿਰ ਆਪਣੇ ਉਹਦੇ ਕਰਕੇ ਮਾਤਾ ਦਾ ਕੰਮ ਆ ਗਿਆ ਨਾ, ਮਾਤਾ ਦੇ ਕੰਮ 'ਚ ਨਾ ਲਸਣ ਨਾ ਪਿਆਜ਼, ਵੀ ਕੁੱਲ ਮਿਲਾ ਕੇ 100% ਧਿਆਨ ਰੱਖਿਆ ਗਿਆ ਜੀ, ਜ਼ਿਆਦਾ ਪੂਰਾ ਪੂਰਾ। ਸੋ 25 ਸਾਲ ਦਾ ਤਜਰਬਾ ਐਵੇਂ ਨਹੀਂ ਕਹਿ ਦਿੰਦੇ ਗੇ ਜੀ, ਜੇ ਤਜਰਬਾ ਹੈ ਤਾਂ ਹੀ ਤਜਰਬੇ ਦੇ ਨਾਲ ਹੀ ਬੰਦਾ ਅੱਗੇ ਵਧਦਾ ਜੀ। ਤੇ ਹੁਣ ਅੱਗੇ ਅੱਗੇ ਵਧਦੇ ਹੋਏ ਮੇਰੀ ਨਜ਼ਰ 'ਚ ਖੀਰ ਵੀ ਆ ਰਹੀ ਹੈ, ਤੇ ਕੱਲੀ ਮੈਨੂੰ ਖੀਰ ਨਹੀਂ ਨਜ਼ਰ ਆ ਰਹੀ ਵੀਰੇ, ਹੋਰ ਕੀ ਕੀ ਹੁੰਦਾ? ਸਾਰਾ ਕੋਈ ਡਰਾਈ ਫਰੂਟ ਪਾਇਆ ਜੀ, ਆਪ ਵੀ ਦੱਸ ਦੋ ਜੀ ਕੀ ਕੀ ਹੈ? ਸਾਰਾ ਡਰਾਈ ਫਰੂਟ ਹੈ ਜੀ ਇਹ 'ਚ, ਕਾਜੂ ਬਦਾਮ ਸਾਰੇ ਪਾਏ। ਦੇਖ ਮੂੰਹੋਂ ਨਹੀਂ ਬੋਲ ਰਹੇ ਗੇ, ਮੈਂ ਤੁਸੀਂ ਕਹੋਗੇ ਵੀ ਮੂੰਹੋਂ ਬੋਲ ਰਹੇ ਆ ਤਾਂ ਤੂੰ ਕਹਿ ਰਿਹਾ, ਆਹ ਲਓ ਜੀ ਦੇਖ ਲਓ ਤੁਸੀਂ, ਇਹ ਕੁਇੰਟਲ ਹਿਸਾਬ ਨਾਲ ਬੰਦਾ ਨਾਲ ਹੀ। ਅੱਛਾ, ਉਹ ਨਹੀਂ ਕਿ ਇੱਕ ਦੇਗਾ ਵਾ, ਤੇ ਹੁਣ ਤੁਸੀਂ ਤਾਂ ਆਪ ਹੀ ਬਣਾਈ ਬੈਠੇ ਹੋ ਮਾਲਪੂੜੇ, ਉਹ ਮਹਾਰਾਜ ਇੰਨਾ ਕੁਝ ਕਿਵੇਂ ਖਾ ਲੂਗਾ ਕਿ ਇਹ ਤਾਂ ਦੱਸ ਦੋ ਤੁਸੀਂ। ਖੀਰ ਮਾਲਪੂੜੇ ਫਿਰ ਨਾਲ ਹੀ ਆ ਗਿਆ ਨਾ, ਕੰਬੀਨੇਸ਼ਨ ਆ ਗਿਆ, ਮਾਲਪੂੜੇ ਦੇ ਨਾਲ ਜਲੇਬੀ, ਜਲੇਬੀ ਆ ਕੇ ਖੀਰ ਨਾਲ ਅਗਲੇ ਜਲੇਬੀ ਖਾਂਦੇ। ਸੋ ਵਾਹ ਜੀ ਵਾਹ, ਕੰਬੀਨੇਸ਼ਨ ਪੂਰੇ ਕਰਕੇ ਰੱਖੇ ਆ, ਜੇ ਕੋਈ ਚਾਹ ਪੀਣ ਵਾਲਾ ਉਹ ਚਾਹ ਵੀ ਤਿਆਰ ਆ, ਨਾਲ ਚਾਹ ਲੱਗੀ ਹੋਈ ਆ। ਸੋ ਬਹੁਤ ਵਧੀਆ ਜੀ, ਤਾਂ ਹੁਣ ਮੈਂ ਜਿੱਥੇ ਸਾਰਾ ਸਮਾਨ ਬਣਦਾ ਮੈਂ ਤੁਹਾਡੀ ਉਹ ਕਿਚਨ ਜ਼ਰੂਰ ਦੇਖਣਾ ਚਾਹੁੰਦਾ ਜੀ, ਕਿਉਂਕਿ ਇੰਨੀ ਦੂਰ ਆ ਕੇ ਮੈਂ ਇਹਨੂੰ ਇਹ ਹੁੰਦਾ ਯਾਰ ਵੀ ਰੇੜੀ ਕਿੱਥੇ ਹੁੰਦਾ ਪੈ ਇੰਨਾ ਸਮਾਨ, ਕਿਉਂਕਿ ਆਪਣੇ ਸ਼ਹਿਰ ਦੇ ਵਿੱਚ ਤਾਂ ਆਪਾਂ ਕਿਸੇ ਦੀ ਮਿੰਤਰ ਲੱਗ ਜਾਣਾ, ਭਰਾਵਾ ਇੱਥੇ ਜਗ੍ਹਾ ਦੇ ਯਾਰ ਥੋੜ੍ਹੀ,
ਪਰ ਦੂਜੇ ਸ਼ਹਿਰ ਦੇ ਵਿੱਚ ਆ ਕੇ ਤੁਸੀਂ ਇੱਥੇ ਕਰ ਰਹੇ ਹੋ ਤਾਂ ਬੜਾ ਯਾਰ, ਤੁਹਾਡੀ ਸਾਰੀ ਟੀਮ ਨੂੰ ਸਲੂਟ ਹੈ ਜੀ ਮੇਰਾ। ਧੰਨਵਾਦ ਹੈ ਜੀ। ਤੇ ਆ ਜਾਓ ਹੁਣ ਆਪਾਂ ਸਿੱਧਾ ਕਿਚਨ 'ਚ। ਬਿਲਕੁਲ ਜੀ ਬਿਲਕੁਲ। ਸੋ ਆ ਜਾਓ ਹੁਣ ਆਪਾਂ ਚੱਲਦੇ ਹਾਂ ਕਿਚਨ 'ਚ, ਤਾਂ ਮੈਂ ਕਿਚਨ ਜ਼ਰੂਰ ਦੇਖਣੀ ਚਾਹੂੰਗਾ ਜੀ ਤੁਹਾਡੇ। ਸੋ ਆ ਜਾਓ ਅੱਜ ਦਿਨ ਚੱਲਦੇ ਹਾਂ ਆਪਾਂ ਕਿਚਨ ਦੇ ਵਿੱਚ। ਸੋ ਲਓ ਜੀ ਹੁਣ ਆਪਾਂ ਇਹਨਾਂ ਦੀ ਕਿਚਨ ਦੇ ਵਿੱਚ ਆ ਚੁੱਕੇ ਹਾਂ। ਕਿਚਨ ਦੇ ਵਿੱਚ ਇੱਕ ਆ ਕੇ ਮੈਨੂੰ ਚੀਜ਼ ਦਿਖੀ ਆ, ਸਭ ਤੋਂ ਪਹਿਲਾਂ ਦੀ ਖੀਰ ਦੇਖ ਲਓ ਵੀ। ਮੈਨੂੰ ਤਾਂ ਐਂ ਜੀ ਕਿ ਜਿਹੜੀ ਬਾਹਰ ਖੀਰ ਆ ਉਹੀ ਲੱਗੀ ਹੋਈ ਹੈ, ਬਟ ਆ ਤੁਸੀਂ ਕੋਲੇ ਆ ਕੇ ਚੈੱਕ ਕਰਕੇ ਦੇਖੋ ਕਿੰਨਾ ਡਰਾਈ ਫਰੂਟ, ਕਿੰਨਾ ਮਟੀਰੀਅਲ ਪਾ ਕੇ, ਇਕੱਲੇ ਚਾਵਲ ਨਹੀਂ ਗਏ, ਮੈਂ ਮਿਲੇ ਤਾਂ ਜਿੰਨੇ ਚਾਵਲ ਉਨੇ ਵੀ ਡਰਾਈ ਫਰੂਟ ਆ ਜੀ, ਸਾਰਾ ਕੁਝ ਬਰਾਬਰ ਪਾਇਆ। ਨਾਲ ਆਪਣੇ ਚਾਵਲ ਬਣ ਰਹੇ ਆ, ਕਿਉਂਕਿ ਜੇ ਬਾਹਰ ਖਤਮ ਹੁੰਦੇ ਆ ਤਾਂ ਇੱਥੇ ਦੋਨੋਂ ਰੇਡੀ ਹੋ ਕੇ, ਹਜੇ ਉੱਧਰ ਪਏ ਹੁੰਦੇ ਆ, ਪਹਿਲਾਂ ਰੇਡੀ ਹੋ ਜਾਂਦੇ ਆ ਗਰਮਾ ਗਰਮ, ਤਾਂ ਉੱਧਰ ਸਰਵ ਹੋ ਜਾਂਦੇ ਆ ਆਪਣੇ ਸੁੱਖਾ ਹਲਵਾਈ। ਮੈਨੂੰ ਲੱਗਦਾ ਵੀ ਜਗਰਾਓ ਦੇ ਵਿੱਚ ਮੁਮਤਾਜ਼ ਨਹੀਂ ਹੈਗਾ ਜੀ, ਆਪਾਂ ਇਹਨੂੰ ਨਾਮ ਵੀ ਦੱਸਾਂ ਮੈਂ ਉਹ ਵੀ ਗਲਤ ਹੋਊਗਾ ਮੈਂ, ਕਿਉਂਕਿ ਸਾਰੇ ਤੁਸੀਂ ਝਾਂਸੀ ਰਾਣੀ ਚੌਂਕ ਦੇ ਵਿੱਚ ਲੰਘਦੇ ਫਿਰ ਦੇਖਦੇ ਹੀ ਹੋ। ਕੀ ਹਾਲ ਚਾਲ ਵੀਰ ਜੀ? ਇਹਨਾਂ ਦੇ ਪਿਤਾ ਜੀ ਨੇ ਕੰਮ ਸ਼ੁਰੂ ਕਰਾਇਆ ਜੀ ਅਸੀਂ। ਅੱਛਾ, ਇਹਨਾਂ ਦੇ ਪਿਤਾ ਜੀ ਨੇ ਸ਼ੁਰੂ ਕੀਤਾ ਸੀ? 21 ਸਾਲ ਹੋ ਗਏ ਇਸ ਗੱਲ ਨੂੰ। ਇਹ ਦੇਖੋ ਵੀ ਉਹ ਅੱਜ ਨਹੀਂ ਰਹਿ ਗਏ, ਪਰ ਉਹਨਾਂ ਦੀਆਂ ਯਾਦਾਂ ਸਾਡੇ ਨਾਲ ਹੈ, ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਆ, ਤੇ ਉਹ ਵੀ ਡਿਊਟੀ ਤੁਸੀਂ ਸੇਮ ਹੋ ਗਈ। ਹਾਂਜੀ ਹਾਂਜੀ, ਸੇਮ ਸਵਾਦ ਆ। ਹਾਂਜੀ, ਸੋ ਬੰਦੇ ਉੱਥੇ। ਹਾਂਜੀ ਹਾਂਜੀ ਬਿਲਕੁਲ ਜੀ। ਕੀ ਕਹਿੰਦੇ ਨੇ ਭੰਡਾਰਾ ਲਾਣਾ ਹੁੰਦਾ ਇਹਨਾਂ ਨੇ? ਬਾਈ ਜੀ ਸੇਵਾ ਲਗਾਉਣੀ ਆ ਜੀ, ਤਾਂ ਉਹ ਹਾਜ਼ਰ ਹੋ ਜੀ, ਉਹ ਵੀ ਆ ਜਾਂਦੇ। ਹਾਂਜੀ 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 ਜੀ, ਪਤਾ ਹੀ ਹੈ ਜੀ। ਹਾਂਜੀ, ਕੈਮਰਾ ਦਾ ਸਨੇਗਾ ਕਹਿੰਦੇ ਸਾਨੂੰ ਪਹਿਲਾਂ ਕਹਿ ਦਿੰਦਾ ਵੀਰਾ ਵੀ ਸਮਾਨ ਪੂਰਾ ਭਰ ਭਰ ਕੇ ਲਾਇਆ ਵੀ ਪਤਾ ਲੱਗੇ ਵੀ ਇਸ ਬਣਿਆ ਹੋਇਆ। ਹਾਂਜੀ ਹਾਂਜੀ, ਤੇ ਇਹ ਬੜੀ ਬੜੀ ਵਧੀਆ ਵੀਰੇ ਤੁਹਾਡੀ ਟੀਮ ਦੀ ਗੱਲ ਲੱਗੀ, ਕਿਉਂਕਿ ਇੱਕ ਹੁੰਦਾ ਭੰਡਾਰਾ ਲਾਉਣਾ, ਇੱਕ ਕਹਿਣਾ, ਇੱਕ ਦਿਲ ਨਾਲ ਲਾਉਣਾ, ਇਹ ਜ਼ਮੀਨ ਅਸਮਾਨ 'ਚ ਫਰਕ ਹੁੰਦਾ। ਬੜਾ ਮੂੰਗੀ ਦਾਲ ਦੀ ਤਿਆਰੀ ਹੈ। ਅੱਛਾ, ਚੈਕਿੰਗ ਹੋ ਗਈ ਹੈ? ਠੀਕ ਹੈ, ਕੁਛ ਆਇਆ ਨਹੀਂ ਨਾ? ਓਕੇ, ਇਹ ਦੁਗਾ ਕੰਮ ਚੱਲ ਰਿਹਾ, ਸਾਫ਼ ਹੁੰਦੀ ਹੈ ਜੀ। ਠੀਕ ਹੈ, ਚੈੱਕ ਕਰਕੇ ਉੱਧਰ ਪਾਣੀ 'ਚ ਧੁੱਲ ਕੇ ਫੇਰ ਗਾ ਰੱਖੀ ਦੀ ਹੈ। ਵਾਜੀ ਵਾ, ਤੁਸੀਂ ਖੀ ਕੜੀ ਵੀ ਦੇਖ ਸਕਦੇ ਹੋ, ਤੇ ਆ ਜਾਓ ਹੁਣ ਕੜੀ ਦੇਖ ਕੇ ਨਾ। ਹੁਣ ਤੁਹਾਨੂੰ ਤਰਾਰਾ ਖਾਣ ਤੋਂ ਬਾਅਦ ਨਾਲ ਚਣਾ ਮਸਾਲਾ ਬਣ ਰਿਹਾ ਜੀ, ਮਲਾਈ ਕੋਫਤਾ। ਮਲਾਈ ਕੋਫਤਾ, ਅੱਛਾ ਕੋਫਤੇ ਇਹ ਮਖਾਣੇ ਇਹ ਮਖਾਣੇ ਫੁੱਲ ਮਖਾਣਾ ਆ ਦੇਖੋ ਫੁੱਲ ਮਖਾਣਾ। ਸੋ ਲਓ ਜੀ, ਮੈਂ ਕਹਿੰਦਾ ਵੀ ਚੰਗੇ ਵਿਆਹ ਤੇ ਏਦਾਂ ਨਹੀਂ ਬਣਦੀ ਗੀ ਜੇ ਆਪਾਂ ਓਦਾਂ ਗੱਲ ਕਰ ਲਈਏ, ਪਰ ਮਾਂ ਮਾਈ ਦਾ ਲੰਗਰ ਫਿਰ ਮਾਂ ਮਾਈ ਦੀ ਕਿਰਪਾ ਜਿਵੇਂ ਦਾ ਹੋਊਗਾ ਮੈਂ ਚੱਲੀ ਜਾਂਦੇ ਹਾਂ ਅਸੀਂ। ਸੋ ਵਾਜੋ, ਸਾਰਾ ਅਰੇਂਜਮੈਂਟ ਅਸੀਂ ਨਹੀਂ ਕਰਨ ਵਾਲੇ ਹੈਗੇ ਜੀ, ਇਹ ਕਰਾਉਣ ਵਾਲੀ ਉਹ ਅਸੀਂ ਤਾਂ ਜਰੀਏ ਬਣੇ ਆ, ਅਸੀਂ ਤਾਂ ਇੱਕ ਜਰੀਆ। ਬਿਲਕੁਲ ਜੀ ਬਿਲਕੁਲ। ਸੋ ਗਾਈਸ, ਆ ਜਾਓ ਹੁਣ ਕਰਾਰੇ ਤੋਂ ਬਾਅਦ ਤੁਹਾਨੂੰ ਮਿੱਠਾ ਵੀ ਦਿਖਾਵਾਂਗੇ ਕਿੱਥੇ ਬਣਦਾ ਪਿਆ। ਬਾਹਰ ਤੋਂ ਤੁਸੀਂ ਜਲੇਬੀਆਂ ਦੇਖ ਲਈਆਂ, ਤੁਹਾਨੂੰ ਜਲੇਬੀਆਂ ਬਣਦੀਆਂ ਦਿਖਾਉਂਦੇ ਆ, ਆ ਜਾਓ ਗਾਈਸ ਚੱਲਦੇ ਆ ਬਾਹਰ। ਤੇ ਲਓ ਜੀ, ਤੁਸੀਂ ਦੇਖ ਲਓ ਗਰਮਾ ਗਰਮ ਜਲੇਬੀ, ਗਰਮਾ ਗਰਮ ਮਾਲਪੂੜੇ। ਮੈਨੂੰ ਲੱਗਦਾ ਜਿਹੜੇ ਬੰਦੇ ਐਸ ਵਾਰ ਜਗਰਾਤੇ ਤੇ ਨਹੀਂ ਆਏ ਨਾ, ਉਹ ਮੈਨੂੰ ਗਾਲਾਂ ਬਹੁਤ ਕੱਢਣਗੇ, ਮੈਨੂੰ ਪਤਾ ਵਾ, ਉਹ ਵੀ ਮਨ ਦੇ ਵਿੱਚ ਵੀ ਯਾਰ ਕੀ ਦਿਖਾਈਏ ਤਾਂ ਅੱਜ ਤਾਂ ਮਿਸ ਕਰ ਬੈਠੇ। ਤੇ ਹੁਣ ਜਦੋਂ ਤੁਸੀਂ 2025 ਦੇ ਵਿੱਚ ਆਓਗੇ ਤਾਂ ਮੈਨੂੰ ਲੱਗਦਾ ਵੀ ਚੋਹਲ ਡੈਮ ਦੇ ਉੱਤੇ ਹੀ ਤੁਸੀਂ ਵੀਰੇ ਨਾਲ ਕੋਲ ਰੁਕ ਕੇ ਬੜਾ ਵਧੀਆ ਫੂਡ ਇੰਜੋਏ ਕਰ ਸਕਦੇ ਹੋ, ਤਾਂ ਪੈਸੇ ਵੀ ਕੋਈ ਨਹੀਂ ਲੱਗਣਗੇ, ਘਰੋਂ ਬਸ ਪੈਰ ਨਿਕਲਣਾ, ਪੈਰ ਪੁੱਟਣਾ, ਤੁਸੀਂ ਪੈਰ ਪੁੱਟਣਾ, ਮਾਂ ਬਾਈ ਨੇ ਆਪੇ ਦਰਵਾਜ਼ੇ ਤੇ ਲੈ ਜਾਣਾ। ਹੋ ਸਕਦਾ ਅਗਲੇ ਸਾਲ ਨੂੰ ਇੱਕ ਅੱਧੀ ਚੀਜ਼ ਹੋਰ ਲਾ ਦਈਏ। ਬਹੁਤ ਜ਼ਿਆਦਾ ਆਈਟਮਾਂ, ਬਹੁਤ ਜ਼ਿਆਦਾ। ਸੋ ਬਹੁਤ ਖੁਸ਼ੀ ਹੋਈ, ਮੈਂ ਤਾਂ ਆਪਣੇ ਆਪ ਨੂੰ ਲੱਕੀ ਮੰਨ ਰਿਹਾ ਕਿ ਮੈਂ ਅੱਜ ਤੁਹਾਡੇ ਇੱਥੇ ਆ ਕੇ ਵਿਜ਼ਿਟ ਕੀਤਾ। ਚਲੋ ਜੀ, ਹੁਣ ਤੁਸੀਂ ਸਾਡਾ ਸਨੈਕਸ ਦਾ ਸੈਕਸ਼ਨ ਦੇਖ ਸਕਦੇ ਹੋ, ਦਹੀਂ ਭੱਲੇ ਦੇ ਜਿਹੜੇ ਭੱਲੇ ਰੇਹੜੀ ਹੁੰਦੇ ਪਏ ਆ, ਗਰਮਾ ਗਰਮ ਫਰੈਸ਼ ਫਰੈਸ਼ ਪੂਰੇ, ਕਿਉਂਕਿ ਫਰੈਸ਼ ਫਰੈਸ਼ ਚੀਜ਼ ਦੇਖ ਕੇ ਤਾਂ ਹਰ ਇੱਕ ਦਾ ਦਿਲ ਕਰਦਾ ਵੀ ਯਾਰ ਥੋੜ੍ਹੀ ਜਿਹੀ ਖਾ ਹੀ ਲਈਏ। ਤੇ ਨਾਲ ਵੀਰੇ ਕੀ ਰੇਹੜੀ ਹੋ ਰਿਹਾ ਜੀ? ਟਿੱਕੀ ਹੋ ਰਹੀ ਜੀ। ਅੱਛਾ, ਨਾਲ ਟਿੱਕੀ ਰੇਹੜੀ ਹੋ ਰਹੀ ਹੈ? ਟਿੱਕੀ ਰੇਹੜੀ ਹੋ ਰਹੀ ਹੈ। ਕਿੰਨੀ ਕੁਆਂਟਿਟੀ 'ਚ ਕਰ ਦਿੰਦੇ ਹੋ? ਸਾਡੇ ਜੀ 3 ਬੋਰੀਆਂ ਇੱਕ ਟਾਈਮ 'ਚ ਲੱਗਦੀਆਂ ਇੱਕ ਦਿਨ 'ਚ, ਕੁਇੰਟਲਾਂ ਦੇ ਹਿਸਾਬ? ਕੁਇੰਟਲਾਂ ਦੇ ਹਿਸਾਬ ਨਾਲ, 1.5 ਕੁਇੰਟਲ ਆਲੂ ਦੀ ਹੋ ਗਈ ਤੇ 4 ਰੋਟ ਵੀ ਪੈਣਾ, ਸਾਰਾ ਕੁਝ ਹੀ ਪੈਣਾ। ਠੀਕ ਹੈ ਜੀ, ਭੱਲੇ ਗੋਲ ਗੱਪੇ ਦੀ ਜਿੰਮੇਵਾਰੀ ਸਾਰੀ ਇਹਨਾਂ ਦੀ ਹੈ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ, ਮਿਹਨਤ ਕਰਦੇ ਸਾਡੇ ਨਾਲ ਜਿੰਨੇ ਚਿਰ ਭੱਲਿਆਂ ਵਾਸਤੇ ਪਾਪੜੀਆਂ ਬਣਾਈਆਂ, ਨਾਲ ਸਾਰਾ ਕੁਝ ਬਣਾਇਆ ਹੋਇਆ। ਠੀਕ ਹੈ ਜੀ। ਸੋ ਮੈਂ ਕਹੂੰਗਾ ਇੱਕ ਨਾ ਕੈਮਰਾ ਘੁਮਾ ਕੇ ਅਰੇਂਜਮੈਂਟ ਚੈੱਕ ਕਰਵਾ ਦਿਓ,
ਵੀ ਕਿੰਨਾ ਵਧੀਆ ਅਰੇਂਜਮੈਂਟ ਚੱਲਦਾ ਵਾ ਬੜੇ ਤਸੱਲੀ ਨਾਲ, ਏਦਾਂ ਨਹੀਂ ਗਾ ਇੱਕ ਲਾਈਨ ਲੱਗੀ ਹੋਈ ਆ ਸੋਹਣੀ ਤਰ੍ਹਾਂ। ਸੋ ਤੁਸੀਂ ਦੇਖ ਲਓ ਉਹਦੇ ਵਿੱਚ ਨਾ ਆਪਣੀ ਲਾਈਨ ਦੇ ਵਿੱਚ ਭਗਤ ਲੱਗ ਕੇ ਸੋਹਣੀ ਤਰ੍ਹਾਂ ਲੰਗਰ ਲੈ ਕੇ ਆਪਦਾ ਬੈਠ ਕੇ, ਕੁਰਸੀਆਂ ਲੱਗੀਆਂ, ਪੱਖੇ ਲੱਗੇ ਆ, ਬੜਾ ਵਧੀਆ ਖਾ ਪੀ ਰਹੇ ਆ। ਤੁਸੀਂ ਦੇਖ ਲਓ ਇੱਥੇ ਵੀਰਿਆਂ ਦੀ ਟਿੱਕੀ ਦੀ ਸੇਵਾ ਚੱਲਦੀ ਪਈ ਆ। ਤਾਂ ਮੈਂ ਕਹਿੰਦਾ ਵੀਰੇ ਸਾਰੇ ਸੇਵਾਦਾਰ ਫਿਰ ਲੱਗ ਕੇ ਲਗਾਤਾਰ ਬਣਾਉਂਦੇ ਰਹਿੰਦੇ ਆ ਜੀ। 100 ਬੰਦੇ ਦੀ ਟੀਮ ਆਉਂਦੀ ਆ ਘੱਟੋ ਘੱਟ, 100 ਬੰਦੇ ਦੀ, 100 ਬੰਦੇ ਦੀ ਟੀਮ ਹੈ ਜਿਹੜਾ ਕਿ ਇੰਨਾ ਲੰਗਰ ਚੱਲਦਾ। ਬਹੁਤ ਇੱਥੇ ਗਿਣਤੀ ਤਾਂ ਹੈ ਨਹੀਂ, ਕੋਈ ਵਿਆਹ ਦੀ ਗਿਣਤੀ ਹੈ 500,000 ਬੰਦੇ ਦੀ? ਬਿਲਕੁਲ, ਇੱਥੇ ਕਿਸੇ ਬੰਦੇ ਦੀ ਨਹੀਂ ਹੋਈ ਹੈ ਕੋਈ, ਇੱਥੇ ਨਹੀਂ ਪਤਾ ਇੱਕ ਟਾਈਮ 1,000 ਬੰਦਾ ਆ ਜਾਏ। ਬਿਲਕੁਲ ਜੀ ਬਿਲਕੁਲ, ਹੁਣ ਕੱਲ੍ਹ ਰਾਤ ਨੂੰ 5 ਟਰੱਕ ਆਏ ਆ, ਸਾਨੂੰ ਨਹੀਂ ਪਤਾ ਵੀ ਕਦੋਂ ਆਏ ਕਦੋਂ ਨਹੀਂ ਆਏ, ਰਾਤ ਨੂੰ 2:30 ਵਜੇ ਰੋਟੀ ਬਣਾਈ ਉੱਠ ਕੇ। ਵਾਹ ਜੀ ਵਾਹ, ਸਾਡੇ ਬੰਦੇ ਵੀ ਹਿੰਮਤ ਹੀ ਆ ਜੀ, ਬਸ ਸੇਵਾ ਕਰਾਈ ਜਾਂਦੀ ਹੈ, ਸੇਵਾਦਾਰਾਂ ਤੋਂ ਸਾਡੇ ਨਾਲ ਜੁੜੇ ਆ ਸ਼ੁਰੂ ਤੋਂ ਲੱਗੇ ਹੋਏ ਕੰਮ। ਵਾਹ, ਸੋ ਥੈਂਕ ਯੂ ਸੋ ਮਚ ਆਈ ਤੁਹਾਡੀ ਟੀਮ ਦਾ, ਤੁਸੀਂ ਮੈਨੂੰ ਇੱਥੇ ਇਨਵਾਈਟ ਕੀਤਾ ਤੇ ਮੈਨੂੰ ਵਧੀਆ ਪ੍ਰੋਗਰਾਮ ਦਿਖਾਇਆ ਤੇ ਇੰਨਾ ਵਧੀਆ ਫੂਡ ਖਵਾਇਆ, ਥੈਂਕ ਯੂ ਸੋ ਮਚ ਆ ਜੀ। ਅਸੀਂ ਕਹਿੰਦੇ ਵੀ ਜਗਰਾਉਂ ਤੋਂ ਬੰਦਾ ਆਵੇ ਅਗਲੇ ਸਾਲ ਆਵੇ, ਐਤ ਕਿਤੇ ਚਲੋ ਮੰਚ ਜਿਹੜਾ ਰਹਿ ਗਿਆ ਠੀਕ ਆ, ਕੋਈ ਦਿੱਕਤ ਨਹੀਂ। ਬਿਲਕੁਲ ਜੀ, ਪਰ ਅਸੀਂ ਕੱਲ੍ਹ ਸਵੇਰ ਤੱਕ ਫਿਰ ਵੀ ਇੱਦਾਂ ਹੀ ਲੱਗੇ ਰਹਾਂਗੇ। ਵਾਹ ਜੀ ਵਾਹ, ਅਗਲੇ ਸਾਲ ਆਓ ਤੁਹਾਨੂੰ ਇੱਦੋਂ ਇੱਕ ਦੋ ਚੀਜ਼ਾਂ ਫਾਲਤੂ ਹੀ ਦੇਵਾਂਗੇ ਬਣਵਾ ਕੇ, ਕੋਈ ਇੱਦਾਂ ਨਹੀਂ ਹੈ। ਉਹ ਵਾਹ ਜੀ ਵਾਹ, ਸੋ ਜੇ 2025 ਦੇ ਵਿੱਚ ਤੁਸੀਂ ਵੀ ਆਓਗੇ ਨਾ ਤਾਂ ਵੀਰੇ ਨਾਲ ਇੱਕ ਵਾਰੀ ਹਾਜ਼ਰੀ ਜ਼ਰੂਰ ਲਵਾ ਕੇ ਜਾਇਓ, ਭਾਵੇਂ ਥੋੜ੍ਹਾ ਥੋੜ੍ਹਾ ਪ੍ਰਸ਼ਾਦ ਲੈ ਕੇ ਜ਼ਰੂਰ ਜਾਇਓ। ਅਸੀਂ ਆਪਦੇ ਜਗਰਾਉਂ, ਸਾਡੀ ਕੋਈ ਲੋਕਲ ਐਕਟੀਵਿਟੀ ਨਹੀਂ ਹੈ। ਓਕੇ, ਸਾਡੀ ਸਿਰਫ ਚਿੰਤਪੁਰਨੀ ਐਕਟੀਵਿਟੀ ਹੈ, ਸਾਡੀ ਆਹੀ ਐਕਟੀਵਿਟੀ। ਵਾਹ ਜੀ ਵਾਹ, ਸੋ ਬਹੁਤ ਵਧੀਆ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰਕੇ ਤੁਹਾਡੀ ਸਾਰੀ ਟੀਮ ਤੁਹਾਡਾ ਵੀ ਬਹੁਤ ਬਹੁਤ ਸਾਡੇ ਕੋਲ। ਸੋ ਗਾਈਜ਼, ਹੋਪ ਕਰ ਰਿਹਾ ਤੁਹਾਨੂੰ ਵੀਰਿਆਂ ਦਾ ਭੰਡਾਰਾ ਤੇ ਸਾਡਾ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ, ਜੇ ਵਧੀਆ ਲੱਗਿਆ ਲਾਈਕ ਮੈਸੇਜ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖ ਦਿਓ। ਸੋ ਗਾਈਜ਼, ਮਿਲਦਾ ਤੁਹਾਨੂੰ ਕਿਸੇ ਨਵੀਂ ਜਗ੍ਹਾ ਤੇ ਨਵੇਂ ਵਲੌਗ ਦੇ ਨਾਲ, ਉਸ ਤੱਕ ਲਈ ਬਾਏ ਬਾਏ ਬਾਏ, ਟੇਕ ਕੇਅਰ ਐਵਰੀਵਨ।